बिस्मिल्लाहिर्रहमानिर्रहीम अस्सलाम वालेकुम प्यारे दोस्तों, मेरा नाम है आतिफ शहजादा। आप देख रहे हो जानी बेस्ट चैनल। दोस्तों जी 24 अप्रैल 2024 दिन बुधवार का लास्ट वीडियो है। हमेशा की तरह हाजी मुजाहिद इकबाल साहब चक बलूक रोड डोक बैल मोड़ भट्ठा चौक ते आज तुहाडे वास्ते माशाल्लाह जी मच्छियां दी लाटां ब्रीडर्स हर तरह का खूबसूरत चीज़ डिटेला की ना ऐसा पहला दस सलाम है। छोटा वड्डा नस्ल वाइज हर तरह का जानवर है। ठीक है, इंशाल्लाह ਅੱਜ ਵੀਡੀਓ ਵੇਖ ਸੁਣਦਾ ਤਾਂ ਨਾ ਦੀ ਤਬੀਅਤ ਖੁਸ਼ ਹੋਵੇ ਭਾਈ ਸਾਹਿਬ। ਐਂ ਦੇ ਬੱਚੇ ਵੀ ਵੀਡੀਓ ਦਸਤੀ ਆਪ ਨੇ ਜੀ ਮਾਸ਼ਾਅੱਲਾ। ਇੱਕ ਵਾਰੀ ਬਰਾ ਮਾਸ਼ਾਅੱਲਾ ਜੀ ਸਿਰਫ ਹੁਸਨ ਵੇਖਣ, ਇਹਦੀ ਖੂਬਸੂਰਤੀ ਵੇਖਣ, ਇਹਦੀ ਪਿੰਕ ਨੋਜ਼ੀ ਵੇਖਣ ਤੇ ਮਾਸ਼ਾਅੱਲਾ ਜੀ ਜਿਹੜੇ ਬੱਚਿਆਂ ਦੇ ਸ਼ਕੀਨ ਬਰੀਡਰਸ ਰੱਖਣਾ ਚਾਹੁੰਦੇ ਨੇ, ਪੈਸੇ ਬਰੀਡਰਸ ਦੇ ਬੱਚਿਆਂ ਨਾਲੋਂ ਵੀ ਅੱਗੇ ਨਿਕਲ ਜਾਂਦੇ ਨੇ। ਹੁਣ ਜਿਹੜਾ ਨਸਲੀ ਬਰੀਡਰ ਹੈ ਖਾਸ ਕਰਕੇ ਇਸ ਕੈਟਾਗਰੀ ਦਾ, ਲੇਕਿਨ ਅੱਜ ਹਾਜੀ ਸਾਹਿਬ ਨੇ ਜਿਹੜੀ ਪ੍ਰਾਈਸਿਸ ਦੇ ਛੱਡੀਆਂ ਨਾ, ਅਨਮੋਲ ਮੌਕਾ ਜੋ ਤੁਹਾਡੇ ਕੋਲ ਕਿ ਐਸੀ ਚੀਜ਼ ਖਰੀਦਣ ਦਾ, ਇਹ ਯਾਦ ਰੱਖੋ ਜੀ ਭਰਾ, ਹਰ ਤਰ੍ਹਾਂ ਦੀਆਂ ਮੌਜੂਦ ਨੇ। ਲੋਐਸਟ ਪ੍ਰਾਈਸ ਆਈ ਸਾਹਿਬ 40,000 ਤੋਂ ਵੀਡੀਓ ਦਾ ਆਗਾਜ਼ ਹੈ ਤੇ ਇਹ ਮੱਛੇ ਕਿਸੇ ਭਰਾ ਨੂੰ ਚਾਹੀਦੇ ਹੋਣ, ਜਲਦੀ ਰਾਬਤਾ ਕਰੇ, ਲਾਈਕ ਸ਼ੇਅਰ ਜ਼ਰੂਰ ਕਰੋ, ਚੱਟਾ ਕਰੋ। मज़ीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मज़ीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम। दोस्तों जी पहली लार्ज स्क्रीन के ऊपर आप दोस्तों के सामने हाजी मुजाहिद इकबाल साहब, दोस्तों जी चक मलूक रोड डोक बैर मोड़ भट्ठा चौक ते पहली लाट ने दसे है ਕਿ ਮਾਸ਼ਾਅੱਲਾ ਜੀ ਅੱਜ ਹਾਜੀ ਸਾਹਿਬ ਦੀ ਵੀਡੀਓ ਕੈਸੀ ਹੋਣ ਵਾਲੀ। ਜਿਹੜੇ ਮੇਰੇ ਦੋਸਤ ਰੈਗੂਲਰ ਵੀਵਰਸ ਨੇ ਉਹਨਾਂ ਨੂੰ ਪਤਾ ਕਿ ਹਾਜੀ ਸਾਹਿਬ ਕੋਲ ਬਰੀਡ ਮਿਆਰ ਤੇ ਕੁਆਲਿਟੀ ਰੈਗੂਲਰ ਬੇਸਿਸ ਤੇ ਅੱਛੀ ਹੁੰਦੀ ਹੈ। ਅੱਜ ਪੈਕੇਜ ਹੈ ਪਹਿਲੀ ਲਾਟ ਦਾ, ਮਾਸ਼ਾਅੱਲਾ ਜੀ ਅੱਲਾ ਪਾਕ ਹੋਰ ਬਰਕਤਾਂ ਪਾਵੇ। ਹਾਜੀ ਸਾਹਿਬ ਕੋਲ ਅੱਜ ਹਰ ਤਰ੍ਹਾਂ ਦੀ ਲਾਟ ਵੀਡੀਓ 'ਚ ਮੌਜੂਦ ਹੈ। ਤੁਹਾਨੂੰ ਪੂਰੀ ਵੀਡੀਓ ਇਸ ਲਈ ਪਹਿਲੇ ਜਾਨਵਰ ਵਿਖਾਏ ਨੇ, ਅੱਛੀ ਕੁਆਲਿਟੀ ਖਲੋਤੀ ਹੈ। ਹਾਈ ਸਾਹਿਬ ਸ਼ਾਰਟ ਸ਼ਾਰਟ ਗੱਲਾਂ ਕਰਨੀਆਂ ਨੇ, ਜਾਨਵਰ ਬਹੁਤ ਜ਼ਿਆਦਾ ਨੇ। ਅਲਹਮਦੁਲਿਲਾ ਆਤਫ ਸਾਹਿਬ, ਜਾਨਵਰ ਹੁਣ ਜ਼ਿਆਦਾ ਨਾ ਆਣੀਆਂ ਤਾਂ ਹੁਣ ਬਰਾਵਾਂ ਦੀ ਫਿਰ ਨਾਰਾਜ਼ਗੀਆਂ ਵੀ ਆਉਂਦੀਆਂ ਨੇ। ਹਾਂਜੀ ਆਤਫ ਸਾਹਿਬ, ਬੱਚੀਆਂ ਹੁਣ ਤਰੇ ਕਿਸਮ ਦੀਆਂ ਨੇ, 45 ਵਾਲੀ ਵੀ ਹੈ, 40 ਵਾਲੀ ਵੀ ਹੈ, 35 ਵਾਲੀ ਵੀ ਹੈ। ਠੀਕ ਹੈ, ਤਾਂ ਮੈਂ ਹੀ ਕੀਤਾ ਬਿਨਾਂ ਰਲਾ ਕੇ ਨਾ ਇੱਕੋ ਪ੍ਰਾਈਸ ਕਰ ਲਾਟ ਬਣਾ ਛੋੜੀ ਹੈ। ਸਹੀ ਹੈ ਆਤਫ ਸਾਹਿਬ, ਸਿਰਫ ਔਰ ਸਿਰਫ 40,000 ਦੇ ਪੁੱਠੇ ਨਾਲ ਲਾਟ ਦੇ ਦੇਣੀ ਹੈ। 40,000 ਪੁੱਠ, 1,20,000 1,20,000 ਦੀਆਂ ਤਰੇ ਵਿੱਚ। ਦੋਦੋ ਜੀ ਗੱਲ ਖੋਲਦਾ ਫਿਰ ਭਰਾ, ਦੋਸਤ ਮੈਨੂੰ ਵੀ ਕਮੈਂਟ ਕਰਕੇ ਕਾਲ ਕਰਕੇ ਪੁੱਛ ਰਹੇ ਨੇ, ਹਾਈ ਸਾਹਿਬ ਨੇ ਪਹਿਲੀ ਲਾਟ 40,000 ਦੀ ਲਾਈ ਸੀ, 40,000 ਫੀ ਪੁੱਠਾ ਜੇ ਫੀ ਜਾਨਵਰ ਜੇ, 1,20,000 ਦੀਆਂ ਤਿੰਨੇ ਬੱਚੀਆਂ, ਕਿਸੇ ਦੋਸਤ ਭਰਾ ਨੂੰ ਪਸੰਦ ਆਵਣ ਤੇ ਲਾਟ ਨੰਬਰ 1 ਸਕਰੀਨ ਤੇ ਸੀ। ਚਲ ਤਾਂ ਦੋਸਤੋ ਜੀ ਲਾਟ ਨੰਬਰ 2 ਗੀ, ਦੋਸਤੋ ਜੀ ਲਾਟ ਨੰਬਰ ਆ ਗਈ ਜੇ 2, ਮਾਸ਼ਾਅੱਲਾ ਜੀ ਹੀਫਰ 1 ਪਹਿਲੀ ਚੈੱਕ ਕਰੋ, ਕੈਸੀ ਖੂਬਸੂਰਤ ਚੀਜ਼ ਹੈ। ਚੋਲਿਸਤਾਨੀ ਦਾ ਕ੍ਰਾਸ, ਚੋਲਿਸਤਾਨੀ ਪਿਓਰ ਚੋਲਿਸਤਾਨੀ ਕਹਿ ਸਕਦੇ ਹਾਂ, ਲੇਕਿਨ ਜਿਹੜੀ ਪਿਓਰ ਚੋਲਿਸਤਾਨੀ ਹੈ ਨਾ, ਇੱਕ ਵਾਰੀ ਭਰਾ ਦੋਸਤ ਵੇਖੋ ਕਿ ਉਹਨੇ ਨਾਲ ਆਏ ਹਾਏ ਹਾਏ ਪੂਰੇ ਐਨ ਸੋਹਣੇ ਗੁੱਲੇ, ਇਹ ਚੋਲਿਸਤਾਨੀ ਚ ਕ੍ਰਾਸ ਆ ਗਈ। ਤਰੇ ਵੀ ਬੱਚੀਆਂ ਫਰੀਜ਼ੀਅਨ, ਚੋਲਿਸਤਾਨੀ ਫਰੀਜ਼ੀਅਨ ਤੇ ਚੋਲਿਸਤਾਨੀ ਪਿਓਰ। ਹਾਂਜੀ ਸਾਹਿਬ, ਤਰੇ ਨਗ ਨੇ, ਉਮਰਾਂ 6-6 ਮਹੀਨੇ। ਆਤਫ ਸਾਹਿਬ ਹੈ ਜਿਹੜੀ ਪਿਓਰ ਚੋਲਿਸਤਾਨੀ ਹੈ, ਥੋੜੀ ਜਿਹੀ ਜ਼ਿਆਦਾ ਹੈ ਉਮਰ, ਉਸਦੀ ਬਾਕੀ 6 ਮਹੀਨੇ 7 ਮਹੀਨੇ 6 ਮਹੀਨੇ ਰਾਉਂਡ ਅਬਾਊਟ ਹੁੰਦੀਆਂ। ਵੇਖੋ ਜੀ ਅੰਦਾਜ਼ਾ ਹੀ ਹੈ ਨਾ, ਲਾ ਸਕਦੇ ਆ, ਕੋਈ ਅਥੈਂਟਿਕ ਨਹੀਂ ਪਤਾ, ਲੇਕਿਨ ਇੱਕ ਅੰਦਾਜ਼ਾ ਗੈਸ ਕਰ ਲਓ। ਖੂਬਸੂਰਤ ਲਾਟ ਨੰਬਰ 2, ਬਰੀਡ ਬਲੱਡ ਲਾਈਨ ਤੇ ਸੋਹਣੀਆਂ ਤੇ ਪੈਕੇਜ ਦਾ ਰੇਟ ਹੋਣਾ ਹੈ ਜਿਹੜਾ ਬਰਾ ਜਿਹੜੀ ਪਿਓਰ ਚੋਲਿਸਤਾਨੀ ਹੈ, ਕਦੀ 100 ਵੱਛੀ ਵੀ ਮੇਰੇ ਕੋਲ ਆਵੇ ਨਾ ਤੇ ਬਰਾਵਾ ਮਿੰਟ ਲਾਣਾ ਇਹ ਗੱਲ ਹੈ ਬਿਲਕੁਲ, ਲੱਭਦੀਆਂ ਨਹੀਂ ਕਈ ਕਰੀ। ਭਾਈ ਸਾਹਿਬ ਮੌਸਮ ਦੇ ਲਿਹਾਜ਼ ਨਾਲ ਵੇਖਿਆ ਜਾਵੇ ਤੇ ਸਭ ਤੋਂ ਬਿਹਤਰੀਨ ਆਤਫ ਸਾਹਿਬ, ਬੜੀ ਬਰੀਡ ਹੈ, ਮਾਸ਼ਾਅੱਲਾ ਬੜੀ ਬਰੀਡ ਹੈ।
ਚੁਲਸਤਾਨੀ ਵੀ ਦੇ ਦਿੱਤੀ ਹੈ ਜਿਸ ਵੇਲੇ ਬਰਾਊ ਪਸੰਦ ਆਵਾਂ ਜਾਂ ਦੇਣੀ ਲਾਟ ਹੀ ਹੈ ਪੂਰੀ ਵੀਡੀਓ ਦੇ ਵਿੱਚ ਜਿਹੜੇ ਜਨਮਰ ਲੈਣਾ ਦੇਣੀ ਲਾਟ ਹੀ ਹੈ ਕਿੰਨੇ ਦੇ ਠੀਕ ਹੈ ਸਿਰਫ ਔਰ ਸਿਰਫ 60,000 ਦੇ ਪੁੱਠੇ ਨਾਲ ਇਹ ਬੱਚੀਆਂ ਦੋਸਤੋ ਜੀ 60,000 ਰੁਪਇਆ ਫੀ ਪੁੱਠਾ ਲਾਟ ਨੰਬਰ 2 ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਪਹਿਲੀ ਲਾਟ ਲੱਗੀ ਹੈ 40,000 ਇਹ ਲੱਗੀ ਜੇ 60,000 180,000 ਦੇ ਤਿੰਨੇ ਬੱਚੀਆਂ ਕਿਸੇ ਦੋਸਤ ਬਰਾ ਨੂੰ ਪਸੰਦ ਆਵਣ ਤੇ ਰਾਬਤਾ ਕਰਦਾ ਚਲਤੇ ਅਗਲੀ ਖੂਬਸੂਰਤ ਲਾਟ ਕੇ ਦੋਸਤੋ ਜੀ ਲਾਟ ਨੰਬਰ 3 ਜੀ ਮਾਸ਼ਾਅੱਲਾ ਤੁਹਾਡੇ ਸਾਹਮਣੇ ਲਾਟ ਨੰਬਰ 3 ਚ ਬੱਚੀਆਂ ਨੇ 3 ਐਕਟਿਵ ਚੀਜ਼ਾਂ ਵੇਖੋ ਜੀ ਫ੍ਰੀਜ਼ ਨਾ ਹਾਜੀ ਸਾਹਿਬ ਦੇ ਕੋਲ ਅੱਜ ਮਾਸ਼ਾਅੱਲਾ ਜੀ ਬੜੇ ਬੜੇ ਸੋਹਣੇ ਦਾਣੇ ਖਲੋਤੇ ਨੇ ਛੋਟੀਆਂ ਲਾਟਾਂ ਕਰ ਦਿੱਤੀਆਂ ਗਈਆਂ ਨੇ ਰੀਜ਼ਨ ਕੀ ਹੈ ਕਿ ਹਰ ਬਰਾਤ ਪਿਕ ਕਰ ਲਵੇ 3-4 ਜਾਨਵਰਾਂ ਦੀ 5 ਜਾਨਵਰਾਂ ਦੀ ਲਾਟ ਹੋਏਗੀ ਸਿੰਗਲ ਸਿਲੈਕਸ਼ਨ ਫਿਰ ਬਰਾਤ ਕਰਨ ਲੱਗ ਪੈਂਦੇ ਨੇ ਉਹਦਾ ਫਿਰ ਰੇਟ ਹੋਰ ਹੋ ਜਾਣਾ ਜੇ ਜਿਹੜਾ 3 ਲਵੇ ਉਹਦੇ ਲਈ ਰੇਟ ਇਨਸ਼ਾਅੱਲਾ ਮਕੂਲ ਕਿਉਂਕਿ 2-3 ਬੱਚੇ ਹਰ ਦੋਸਤ ਬਰਾ ਆਰਾਮ ਨਾਲ ਪਰਚੇਜ਼ ਕਰ ਸਕਦਾ ਹਾਈ ਸਾਹਿਬ ਇਹਨਾਂ ਦੀ ਲਾਟਾਂ ਵੀ ਛੋਟੀਆਂ ਕਰ ਦਿੱਤੀਆਂ ਤਾਂ ਇਸ ਦਫਾ ਸਾਰਾ ਮਾਲ ਬਰੀਡ ਦਾ ਫੋਕਸ ਹੈ ਪੂਰੀ ਵੀਡੀਓ ਜੀ ਪੂਰੀ ਵੀਡੀਓ ਚ ਇਨਸ਼ਾਅੱਲਾ ਅੱਛਾ ਗੱਲ ਦਾ ਰੇਟ ਵੀ ਨਾ ਦੱਸੋ ਇਹ ਵੀ ਚੰਗੀ ਬਰੀਡ ਆਈ ਹੈ ਰੇਟ ਮਾਗੇ ਇਹ ਕ੍ਰਾਸ ਵੇਖੋ ਜੀ ਮੇਰੇ ਪਾਸ ਸੋਹਣਾ ਕ੍ਰਾਸ ਹਾਈ ਸਾਹਿਬ ਕਿਹੜਾ ਕ੍ਰਾਸ ਇਹਦੇ ਚ ਹਲਕਾ ਜਿਹਾ ਕਹਿ ਸਕਦੇ ਹੋ ਐਸੋ ਇਸ ਦਾ ਟੱਚ ਗਰਲੈਂਡੋ ਦਾ ਹਲਕਾ ਜਿਹਾ ਟੱਚ ਵੇਖੋ ਜੀ ਚੀਜ਼ ਤੁਹਾਡੇ ਸਾਹਮਣੇ ਹਾਜੀ ਸਾਹਿਬ ਗੱਲ ਕਰਦੇ ਨੇ ਕਿ ਚੀਜ਼ ਤੇ ਫੋਕਸ ਹੋਣਾ ਚਾਹੀਦਾ ਬਰੀਡ ਤੇ ਫੋਕਸ ਹੋਣਾ ਚਾਹੀਦਾ ਹਾਈ ਸਾਹਿਬ 3 ਬੱਚੇ ਕਿੰਨੇ ਦੀ ਆਤੋ ਸਾਹਿਬ ਲਾਟੇ ਵਾਲੀ ਵੀ ਨਾ ਜਿਹੜੇ ਮਾਰਕੀਟ ਰੇਟ ਹੁਣ ਮੈਂ ਉਹਨਾਂ ਨੂੰ ਟੱਚ ਵੀ ਨਹੀਂ ਕਰਨਾ ਸਿਰਫ ਔਰ ਸਿਰਫ 65,000 ਦੇ ਪੁੱਠੇ ਨਾਲ ਇਹ ਬੱਚੇ ਦੇ ਦੋਸਤੋ ਜੀ ਡਿਫਰੈਂਸ ਹੁੰਦਾ ਥੋੜਾ ਥੋੜਾ ਇੱਥੇ ਬਾਕੀ ਮਿਆਰ ਕੁਆਲਿਟੀ ਤੇ ਫੋਕਸ ਹੈ ਬੜੇ ਰੇਟ ਜਾਇਜ਼ ਨੇ ਕਿਸੇ ਬਰਾਤ ਉਸ ਨੂੰ ਚਾਹੀਦੀ ਹੋਵੇ ਇਹ ਲਾਟ ਸਿਰਫ ਔਰ ਸਿਰਫ ਦੋਸਤੋ ਜੀ 65,000 ਦੇ ਪੁੱਠੇ ਦੇ ਨਾਲ ਮਿਲ ਜਾਸੀ ਇਹ ਬੱਚੀ 65,000 ਦੀ ਇਕੱਲੀ ਇਕੱਲੀ 65,000 ਦੀ 65,000 ਤਿੰਨੇ ਲੈਣੀਆਂ ਜੇ ਤੇ 65,000 ਵਰਨਾ ਸਿਲੈਕਸ਼ਨ ਕਰੋਗੇ ਤੇ ਰੇਟ ਹੋਰ ਨੇ ਲਾਟ ਸੀ 3 ਚਲਤੇ ਲਾਟ ਨੰਬਰ 4 ਕੀ ਅਗਲੀ ਲਾਟ ਆ ਗਈ ਲਾਟ ਨੰਬਰ 4 ਜੀ ਮਾਸ਼ਾਅੱਲਾ ਇਹਦੇ ਤੇ ਬਰੀਡ ਵਾਲੀਆਂ ਬੱਚੀਆਂ ਰੈੱਡ ਫ੍ਰੀਜ਼ਨ ਮਾਸ਼ਾਅੱਲਾ ਤੁਹਾਡੇ ਸਾਹਮਣੇ ਜਰਸੀ ਫ੍ਰੀਜ਼ਨ ਚੋਲਿਸਤਾਨੀ ਫ੍ਰੀਜ਼ਨ ਤੇ ਬਲੱਡ ਲੈਣਾ ਕੀ ਨੇ ਉਹ ਤੁਹਾਡੇ ਸਾਹਮਣੇ ਨੇ ਆ ਚੈੱਕ ਕਰ ਲਿਆ ਅੱਜ ਮਾਸ਼ਾਅੱਲਾ ਜੀ ਹਾਜੀ ਸਾਹਿਬ ਨੇ ਗੱਲ ਕੀਤੀ ਸੀ ਕਿ ਬਰਾਵਾਂ ਨੂੰ ਸਿਰਫ ਔਰ ਸਿਰਫ ਬਰੀਡ ਤੇ ਫੋਕਸ ਕਰਾਉਣਾ ਹੈ ਤੇ 5 ਬੱਚੀਆਂ ਦੀ ਲਾਟ ਆ ਚੁੱਕੀ ਏ ਇਹ ਵੇਖੋ ਨਾ ਫ੍ਰੀਜ਼ ਨਾ ਮਾਸ਼ਾਅੱਲਾ ਫ੍ਰੀਜ਼ ਨਾ ਵੇਖੋ ਤੇ ਜਦੋਂ ਰੇਟ ਸਾਹਮਣੇ ਆਉਣਾ ਨਾ ਤਾਂ ਤੁਸੀਂ ਹੈਰਾਨ ਰਹਿ ਜਾਣਾ ਵਜ੍ਹਾ ਕੀ ਏ ਇੱਕ ਬੜਾ ਮਸ਼ਹੂਰ ਜਿਹਾ ਡਾਇਲੌਗ ਏ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿਉਂਕਿ ਟਾਈਮ ਹੋ ਗਿਆ ਚੌਥੀ ਲਾਟ ਚੱਲਦੀ ਪਈ ਏ ਐਸਾ ਬਰਾਵਨ ਥੋੜਾ ਜਿਹਾ ਇੰਟਰਸਟਿੰਗ ਕੰਮ ਹੀ ਕਰਨਾ ਨਾ ਜਿੱਥੇ ਰੇਟਾਂ ਲਾ ਆਤੋ ਸਾਹਿਬ ਜਿੱਥੇ ਲੋਕਾਂ ਦੇ ਰੇਟ ਸ਼ੁਰੂ ਹੋਣੇ ਨੇ ਮੈਂਡੇ ਅੱਜ ਖਤਮ ਹੋਵੇ ਸੋ ਖਤਮ ਹੋਵੇ ਚੈੱਕ ਕਰ ਲਵੇ ਨਾ ਗੱਲ ਹੋ ਗਈ ਨਾ ਵੇਖੋ ਜੀ ਮਾਸ਼ਾਅੱਲਾ ਪਿਛਲੀ ਮੀਟਿੰਗ 'ਚ ਵੀ ਅਸੀਂ ਕਨਫਿਊਜ਼ਨ ਦਾ ਸ਼ਿਕਾਰ ਹੋ ਗਏ ਸੀ ਅੱਜ ਦੀ ਗੱਲ ਆਈ ਸਾਹਿਬ ਨੇ ਦੋ ਟੋਕ ਗੱਲ ਕਰ ਦਿੱਤੀ ਏ ਜਿੱਥੇ ਮਾਰਕੀਟ ਦਾ ਰੇਟ ਸ਼ੁਰੂ ਹੁੰਦਾ ਹੈ ਅੱਜ ਪਿਆਜ਼ ਦਾ ਰੇਟ ਉੱਥੇ ਜਾ ਕੇ ਖਤਮ ਹੋ ਜਾਵੇ ਆਈ ਸਾਹਿਬ ਵੀਰ ਪੁੱਛਦਾ ਤੇ ਰਾਮਾ ਵਾਸਤੇ ਰਿਕਵੈਸਟ ਹੈ ਵੀ ਛੋੜੇ ਰੇਟ ਨਾ ਦੇਖੋ ਮਾਲ ਵੀ ਵੇਖੋ ਅੱਜ ਮਾਲ ਵੀ ਵੇਖੋ ਮਾਲ ਵੀ ਸਹੀ ਹੈ ਤੇ ਰੇਟ ਵੀ ਮناسب ਤਾਂ ਫਿਰ ਲੈਣਾ ਦੇਣਾ ਨਸੀਬ ਦੀ ਗੱਲ ਹੈ ਨਾ ਮਾਸ਼ਾਅੱਲਾ ਆਈ ਸਾਹਿਬ ਕੁਆਲਿਟੀ ਵੀ ਪੂਰੀ ਹੈ ਗੁੱਲੇ ਵੇਖੋ ਬੱਚੀ ਬਲੱਡ ਲੈਣਾ ਵੀ ਪੂਰੀਆਂ ਨੇ ਕਾਲੇ ਸ਼ਾਹ ਇਹ ਹੁੰਦਾ ਜੇ ਚੋਲਿਸਤਾਨੀ ਦਾ ਕ੍ਰਾਸ ਰਾਹ ਮੰਗਦੇ ਨੇ ਆਈ ਸਾਹਿਬ ਵੱਡੀ ਗਾਂ ਬਣ ਕੇ ਜਿਸ ਸਮ ਚੁਆਈਆਂ ਕਰਨ ਬਹਿਣਾ ਅਗਲੇ ਦੁਆਵਾਂ ਨਹੀਂ ਦੇਣੀ ਇਨਸ਼ਾਅੱਲਾ ਕਿਉਂ ਨਾ ਦੁਆਵਾਂ ਦੇ ਸੀ ਪੁੱਛ ਕਿਨੇ ਅਗਰ ਮੈਂ ਉਹਨਾਂ ਨਾਲ ਸਹੀ ਕੀਤਾ ਤਾਂ ਉਹਨਾਂ ਦੇ ਹੁਕਮ ਨਾਲ ਮੈਂ ਦੁਆਵਾਂ ਮਿਲ ਸੁਣ ਵੀ ਤਾਂ ਬੰਦੇ ਦੇ ਸੁਣ ਵੀ ਬਿਸਮਿਲਲਾ ਕਰੋ ਆਤੋ ਸਾਹਿਬ ਲਾਟ ਮੈਂ ਦੀ ਰੇਟ ਅਗਰ ਲਾਈਏ ਤਾਂ ਕਦੀ 90 ਵੀ ਲਾਈਏ ਜ਼ਿਆਦਾ ਕੋ ਨਹੀਂ ਲੇਕਿਨ ਸਿਰਫ ਔਰ ਸਿਰਫ ਆਤੋ ਸਾਹਿਬ 80,000 ਦੇ ਪੁੱਠੇ ਨਾਲ ਇਹ ਲਾਟ ਦੇ ਫੀ ਪੁੱਠਾ ਫੀ ਪੁੱਠਾ 80,000 ਰੁਪਏ ਦਾ ਫੀ ਪੁੱਠਾ ਮਾਸ਼ਾਅੱਲਾ ਜੀ ਇੱਕ ਇੱਕ ਦਾਣਾ 8-5-40 4 ਲੱਖ ਦੀਆਂ 5 ਬੱਚੀਆਂ ਜਦੋਂ ਤਿਆਰ ਕਰਨਾ ਜੇ ਇੱਕ ਬੱਚੀ ਨੇ ਪੈਸੇ ਪੂਰੇ ਕਰਾ ਦੇਣੇ ਨੇ ਮਾਸ਼ਾਅੱਲਾ
ਫਰੀਦਨ ਚੋਲਿਸਤਾਨੀ ਫਸਟ ਟਾਈਮਰ ਤਿਆਰ ਖਲੋਤੀ ਹੋਵੇ ਤੇ ਯਕੀਨ ਕਰੋ 4 ਬੱਚੀਆਂ ਦੇ ਪੈਸੇ ਕੱਲੀ ਨਾ ਪੂਰੇ ਕਰਾਵੇ, ਫਿਰ ਦੱਸੋ 3.5-4 ਲੱਖ ਦੀ ਨਾਰਮਲ ਬਣਨ ਵਾਲੀ ਗਾਉਣ। ਚਲਦੇ ਦੋਸਤੋ ਜੀ ਅਗਲੀ ਖੂਬਸੂਰਤ ਲਾਟ ਦੀ, ਬੱਚੀ ਜਦੋਂ ਸਾਹਮਣੇ ਆਉਂਦੀ ਹੈ ਤਾਂ ਉਹਦਾ ਕੱਦ ਬੁੱਤ, ਉਹਦੀ ਕੋਲ ਨਸਲ, ਬਰੀਡ ਤੇ ਜ਼ਰੂਰ ਫੋਕਸ ਕਰਿਆ ਕਰੋ। ਇਹ ਹੁਣ ਬੱਚੀ ਵੇਖਣਾ ਚੋਲਿਸਤਾਨੀ ਦਾ ਕ੍ਰਾਸ ਕਿਤਨੀ ਆਊਟਸਟੈਂਡਿੰਗ ਹੀ ਰਿਹਾ, ਜ਼ਰਾ ਵੇਖੋ ਮਾਸ਼ਲ ਜੀ ਬਲੱਡ ਲਾਈਨ ਵੇਖੋ ਇਸ ਬੱਚੀ ਕੋਲ, ਕੁਆਲਿਟੀ ਤੇ ਫੋਕਸ, ਬਰੀਡ ਤੇ ਫੋਕਸ ਹੋਣਾ ਚਾਹੀਦਾ ਹੈ ਬੱਚੀ। ਇਹ ਬੱਚੀ ਵੇਖੋ, ਬੱਚੀ ਨੰਬਰ ਆ ਗਈ ਜੀ 4। ਹਾਂਜੀ ਮੁੰਜਾ ਸਾਹਿਬ 4 ਹੀਰੇ ਨੇ। ਅੱਛਾ ਪਹਿਲੇ ਇੱਕ ਇੱਕ ਕਰਕੇ ਵਿਖਾ ਦਿੰਦੇ, ਦੁਬਾਰਾ ਤੋਂ ਹਾਜੀ ਸਾਹਿਬ ਦੀ ਵੀ ਰਿਕੁਐਸਟ ਹੈ ਕਿ ਬਰਾਵਾਂ ਦੇ ਕੋਲ ਤਸੱਲੀ ਕਰਾ ਦਿਓ। ਇੱਕ ਨੰਬਰ ਬੱਚੀ, 2 ਨੰਬਰ ਬੱਚੀ ਜਨਾਬ ਹੈ, ਚੈੱਕ ਆਊਟ ਕਰੋ। ਬੱਚੀ ਨੰਬਰ 3 ਚੋਲਿਸਤਾਨੀ ਤੇ ਬੱਚੀ ਨੰਬਰ 4 ਕ੍ਰਾਸ, ਪਹਿਲੀ ਲਾਟ ਕਿੰਨੇ ਦੀ ਲਾਈ ਸੀ? 80,000 ਇਸ ਤੋਂ ਪਿੱਛੇ। ਹਾਂਜੀ 8-5-40 ਪੰਜ ਸਾਲ ਤੇ ਥੋੜੀ ਮੁਹੱਬਤਾਂ ਕਰੋ ਨਾ ਜੀ ਸਾਹਿਬ, ਅੱਜ ਬੰਦੇ ਛੁੱਟੀ ਤੇ ਜ਼ਿਆਦਾ ਭੇਜ ਰਹੇ ਹੋ। ਚਲੋ ਜੀ ਆਤਮ ਸਾਹਿਬ, ਜਿਸ ਮਾੜੇ ਬਰਾਉਂਗੇ ਪਸੰਦ ਆ ਗਈ ਹੈ ਅਲੀ ਲਾਟ, ਸਿਰਫ ਔਰ ਸਿਰਫ, ਲੇਕਿਨ ਉਸ ਬਾਰਗੇਨਿੰਗ ਕੋਨੇ ਨੇ 90,000 ਦੇ ਪੁੱਠੇ ਨਾਲ ਇਹ ਗੱਲ ਹੋਣਾ ਹੀ ਇਹਨਾਂ ਜਗ੍ਹਾ ਤੇ। ਦੋਸਤੋ ਜੀ ਮਾਸ਼ਾਅੱਲਾ, ਕਿਸੇ ਬਰਾ ਨੂੰ ਸਮਝ ਆਵੇ ਤਾਂ 90,000 ਪਰ ਪੀਸ, 4 ਬੱਚੀਆਂ ਸਾਹਮਣੇ ਖਲੋਤੀਆਂ ਨੇ 90,000 ਦੀਆਂ। ਲੇਕਿਨ ਇੱਕ ਯਾਦ ਰੱਖਿਓ, ਬੱਚਿਆਂ ਦੀਆਂ ਵੀਡੀਓਜ਼ ਮੈਂ ਵੀ ਰੈਗੂਲਰ ਲਾਉਂਦਾ, ਤੁਸੀਂ ਵੇਖਦੇ ਵੀ ਰੈਗੂਲਰ ਹੋ। ਇਹ ਕੱਦ ਬੁੱਤ ਦੀਆਂ, ਇਹ ਹਾਈਟ ਵੇਟ ਦੀਆਂ, ਇਹ ਕ੍ਰਾਸ ਦੀਆਂ ਬੱਚੀਆਂ ਮਾਰਕੀਟ 'ਚ ਕਿਸ ਰੇਟ 'ਤੇ ਨਾ, ਤੁਹਾਨੂੰ ਵੀ ਪਤਾ ਹਾਜੀ ਸਾਹਿਬ ਦਾ ਰੇਟ ਕਿਵੇਂ ਦਾ ਲੱਗਾ। ਸਿਰਫ ਲਾਈਕ ਦੇ ਬਟਨ ਨੂੰ ਦਬਾ ਕੇ ਤੁਸੀਂ ਪ੍ਰੂਵ ਕਰਨਾ ਕਿ ਹਾਜੀ ਸਾਹਿਬ ਨੇ ਮਾਸ਼ਾ ਜੀ ਰੇਟ ਲਾਇਆ। ਇਹ ਬੱਚੇ ਹੁਣ ਤੁਹਾਡੇ ਸਾਹਮਣੇ 90,000 ਰੁਪਏ ਦੀ ਲਾਈਕ ਸ਼ੇਅਰ ਕਰਕੇ ਦੱਸੋ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰੋ। ਚਲਤੇ ਅਗਲੀ ਖੂਬਸੂਰਤ ਲਾਟ ਚੈੱਕ ਆਊਟ ਕਰੋ ਜੀ। ਅਗਲੀ ਲਾਟ ਸਕਰੀਨ ਦੇ ਉੱਤੇ ਮਾਸ਼ਾ ਜੀ ਪ੍ਰਿੰਟਡ ਬੱਚੀਆਂ, ਨਸਲੀ ਬੱਚੀਆਂ, ਇਹ ਜੇ ਮਾਸ਼ਾ ਜੀ ਬਰੀਡਾਂ, ਹਾਜੀ ਸਾਹਿਬ ਗੱਲਾਂ ਨਹੀਂ ਕਰਦੇ, ਹਾਜੀ ਸਾਹਿਬ ਲਿਆ ਕੇ ਵਿਖਾਉਂਦੇ ਨੇ। ਇਹਨਾਂ ਨੇ ਗੱਲ ਕਰਕੇ ਦੱਸਿਆ ਕਿ ਨਸਲਾਂ ਵੀ ਵਿਖਾਣੀਆਂ ਨੇ, ਸ਼ੌਕ ਵੀ ਕਰਾਉਣੇ ਤੇ ਤੁਹਾਨੂੰ ਪੂਰੇ ਕਰਾਉਣੇ ਨੇ ਇਨਸ਼ਾਅੱਲਾ ਤਾਲਾ। ਨਸੀਬ ਕਰੇ ਅੱਲਾ ਪਾਕ, ਉਹਨਾਂ ਦੇ ਨਸੀਬਾਂ ਚ ਚੰਗੀਆਂ ਕਰੇ। ਵੇਖੋ ਜੀ ਆਏ ਹਾਏ ਕਿਆ ਕਹਿੰਦੇ, ਮਾਸ਼ਾਅੱਲਾ ਜੀ ਮਾਸ਼ਾਅੱਲਾ, ਆਏ ਹਾਏ ਕਿਆ ਕਹਿੰਦੇ। ਹਾਈ ਸਾਹਿਬ ਗਰੋਥ ਵੀ ਪੂਰੀ, ਸਿਮਲ ਲੈਂਡ ਦੇ ਬਿਲਕੁਲ ਕਰੀਬ, ਇਹ ਬੱਚੇ ਕਹਿ ਸਕਦੇ ਆ ਕਿ ਸਿਮਲ ਲੈਂਡ ਦੇ ਬਿਲਕੁਲ ਕਰੀਬ ਨੇ, ਤਿਆਰ ਨੇ। ਇਹ ਇੱਥੇ ਵੇਖੋ ਕਾਲੇ ਸ਼ਾਹੀ ਸਾਹਿਬ, ਨਸਲ ਦੀਆਂ ਬੱਚੀਆਂ ਨੇ, ਹੈ ਚਾਰੇ ਹੀ। ਹਾਈ ਸਾਹਿਬ ਖੀਰੀਆਂ, ਜੇ ਕੋਈ ਦੁੰਦੀ ਹੋਵੇ ਉਹ ਦੁੰਦੀ ਹੋਏਗੀ, ਉਸ ਤੋਂ ਇਲਾਵਾ ਅਦਰਵਾਈਜ਼ ਕੋਈ ਬੱਚੀ ਦੁੰਦੀ ਨਹੀਂ ਹੋਏਗੀ। ਫਿਰ ਖੂਬਸੂਰਤੀ ਵੇਖੋ ਬੱਚਿਆਂ ਦੇ ਕੋਲ, ਮਾਸ਼ਾਅੱਲਾ ਜੀ ਮਿਆਰ ਵੇਖੋ, ਬਲੱਡ ਲਾਈਨ ਵੇਖੋ, ਪਰਿਆ ਜਾ ਰਹੀ ਹੈ ਬੱਚੀ ਮਾਸ਼ਾਅੱਲਾ। ਇਹ ਬੱਚੀ ਵੇਖੋ ਇੱਕ ਇੱਕ ਕਰਕੇ ਵੇਖੋ, ਸਕੂਨ ਦੇ ਨਾਲ ਵੇਖੋ। ਹਾਈ ਸਾਹਿਬ ਮੁਹੱਬਤ ਕੀ ਹੈ? ਆਤਮ ਸਾਹਿਬ ਗੱਲਬਾਤ ਉੱਥੇ ਹੀ ਮੁੱਕ ਪੈਂਦੀ ਹੈ, ਰੇਟਾਂ ਤਾਂ ਚੰਗੀਆਂ ਚੀਜ਼ਾਂ ਸਾਰੇ ਬਿਰਾ ਆਪਣੀ ਤਰਫੋਂ ਹਰ ਬੰਦਾ ਚੰਗੀ ਅਣਿੰਦਾ, ਲੇਕਿਨ ਅਗਲੇ ਦੀ ਪਹੁੰਚ ਨਾ ਹੋਵੇ ਜਾਂ ਵਾਰੀ ਦੀ ਨਾ ਹੋਵੇ ਤਾਂ ਬਾਅਦ ਚੰਗੀ ਕੋਈ ਨਹੀਂ ਹੁੰਦੀ। ਇਹ ਵੀ ਗੱਲ ਠੀਕ ਹੈ। ਆਤਮ ਸਾਹਿਬ ਬੱਚੀਆਂ ਮਹਿਣੀਆਂ ਹੈਨ ਮਾਰਕੀਟ ਦੇ ਹਿਸਾਬ ਨਾਲ 1.5-1.5 ਲੱਖ ਦੀਆਂ, ਲੇਕਿਨ ਸਿਰਫ ਔਰ ਸਿਰਫ ਆਤਮ ਸਾਹਿਬ 1,15,000 ਦਾ ਪੁੱਠਾ ਦੇ ਦੇਣ। 1,15,000 ਰੁਪਏ ਚ ਬੱਚੀਆਂ ਇੱਕ ਵਾਰੀ ਵੇਖ ਲਈਆਂ। ਹਾਂ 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 ਜੀ ਸਾਹਿਬ, ਜੇ ਕਿਸੇ ਨੂੰ ਪਸੰਦ ਆਉਣ ਤੇ ਰਾਬਤਾ।
ਆਤਮ ਸਾਹਿਬ ਫੇਰ ਇਕੱਲੀ ਬੱਚੀ 2 ਲੱਖ ਦੀ ਨੇ ਦੋਸਤੋ ਜੀ 1,15,000 ਰੁਪਏ ਦੀ ਆ ਬੱਚੀ ਜੇ ਇੱਕ ਵਾਰੀ ਚੈੱਕ ਆਊਟ ਕਰੋ ਇਹਨੂੰ ਕਹਿੰਦੇ ਨੇ ਹਾਜੀ ਮੁਜਾਹਿਦ ਇਕਬਾਲ ਸਾਹਿਬ ਇਹ ਵੇਖੋ ਜੀ 1,15,000 ਚ ਆ ਵੀ ਲੱਭਣੀ ਓਏ ਹਾਏ ਹਾਏ ਮਾਸ਼ਾਅੱਲਾ ਜੀ ਸਾਹਿਬ ਪੂਰੀ ਬਲੱਡ ਲਾਈਨ ਪੂਰੀ ਬਰੀਡ ਮੋੜ ਪੁੱਛ ਰਿਹਾ 1,15,000 ਆਤਮ ਸਾਹਿਬ 1,15,000 ਮੈਂ ਹੋਸ਼ ਆਵਾਜ਼ ਵਿੱਚ ਕਹਿ ਰਿਹਾ ਹਾਂ ਦੋਸਤੋ ਜੀ 1,15,000 ਰੁਪਏ ਦਾ ਮਾਸ਼ਾਅੱਲਾ ਜੀ ਆ ਪੁੱਠੇ ਨੇ ਆਈ ਸਾਹਿਬ ਜੋੜੇ ਦੀ ਸਿਲੈਕਸ਼ਨ ਹੈ ਨਹੀਂ ਜੀ ਨਹੀਂ ਪੂਰੀ ਲਾਟ ਦੋਸਤੋ ਜੀ ਪੂਰੀ ਲਾਟ ਮਿਲਣੀ ਜੇ 1,15,000 ਦੇ ਸਾਹਿਬ ਹਲੇ ਬੜੀਆਂ ਸੋਹਣੀਆਂ ਲਾਟਾਂ ਪਈਆਂ ਨੇ ਲਾਈਕ ਸ਼ੇਅਰ ਕਰੋ ਚਲਤੇ ਅਗਲੀ ਲਾਟ ਕੀ ਚੈੱਕ ਆਊਟ ਕਰੋ ਜੀ ਅਗਲਾ ਦਾਣਾ ਸਕਰੀਨ ਦੇ ਉੱਤੇ ਮਾਸ਼ਾਅੱਲਾ ਜੀ ਜੋੜਾ ਇਫਰਾਂ ਦਾ ਤੁਹਾਡੇ ਸਾਹਮਣੇ ਸ਼ੌਕੀਨ ਬੰਦਿਆਂ ਦਾ ਸ਼ੌਕ ਹੈ ਇੱਕ ਵਾਰੀ ਬੱਚਿਆ ਚੈੱਕ ਆਊਟ ਕਰੋ ਫੇਸ ਕੁਆਲਿਟੀ ਕਿੰਨੀ ਪਿਆਰੀ ਹੈ ਜੁੰਗੀ ਹੈ ਲੇਕਿਨ ਸਿੰਘ ਸੱਜੇ ਨੇ ਤੇ ਚਮਕ ਨਸਲ ਅੱਖ ਕੰਨ ਤੁਹਾਨੂੰ ਦੱਸ ਰਿਹਾ ਕਿ ਮਾਸ਼ਾਅੱਲਾ ਕੋਈ ਚੀਜ਼ ਹੈ ਆਹਦੇ ਇੱਧਰ ਜ਼ਿਆਦਾ ਆਉਂਦਾ ਪਈ ਮੰਜ਼ਰ ਆਏ ਹਾਏ ਹਾਏ ਦੋਏ ਖੀਰੀਆਂ ਹਾਈ ਸਾਹਿਬ ਉਮਰ ਕਿੰਨੀ ਕਿੰਨੀ ਉਮਰ ਆਤਮ ਸਾਹਿਬ ਰੈਡੀ ਟੂ ਸੈਮੀ ਗੈਟਰ ਦੋ ਇਸ ਟਾਈਮ ਤਕਰੀਬਨ 17-18 ਮਹੀਨੇ ਦੀ ਅਦਰ ਮਾਸਟਰ 2.5 ਸਾਲ ਦੀ ਬੱਚੀ ਦੁੰਦੀ ਹੋ ਜਾਂਦੀ ਹਾਂ ਜੀ ਇਹ ਹਲੇ ਤੱਕ ਖੀਰੀਆਂ ਦੋਏ ਖੀਰੀਆਂ ਆਏ ਹਾਏ ਸੀਮਨ ਲੱਗਾ ਸੀਮਨ ਨਹੀਂ ਲੱਗਾ ਸੀਮਨ ਨਹੀਂ ਲੱਗਾ ਆਤਮ ਸਾਹਿਬ ਸਾਡੇ ਕੋਲ ਜਨਵਰ 3-4 ਦਿਨ ਹੁੰਦਾ ਵੈ ਜ਼ਿਆਦਾ ਤੋਂ ਜ਼ਿਆਦਾ ਹਾਂ ਨਹੀਂ ਤੇ ਇਹ ਪਤਾ ਲੱਗਾ ਵੀ ਹੋਵੇ ਇੱਕ ਵਾਰੀ ਜੇ ਨਾ ਲੱਗਾ ਹੋਵੇ ਲੇਕਿਨ ਮੇਰੇ ਖਿਆਲ ਵਿੱਚ ਅਜੇ ਨਹੀਂ ਲੱਗਾ ਕੁਆਲਿਟੀ ਪੂਰੀ ਹੈ ਕੁਆਲਿਟੀ ਦੇ ਬਾਅਦ ਡਰਾਫ ਹੈ ਐਸਾ ਆਇਆ ਆਹ ਮਾਸ਼ਾਅੱਲਾ ਮਾਸ਼ਾਅੱਲਾ ਇਹ ਮੌਂਟ ਬਿਲੀਅਰ ਫੇਸ ਕੁਆਲਿਟੀ ਦੇ ਨਾਲ ਹੈ ਬੜੀ ਪਿਆਰਾ ਹੀਰਾ ਮਾਸ਼ਾਅੱਲਾ ਜੀ ਉਹ ਆਈ ਸਾਹਿਬ ਜੁੰਗੀ ਜ਼ਰੂਰ ਹੈ ਪਰ ਸਿੰਘ ਸੱਜੇ ਨੇ ਆਇਆ ਹੈ ਪੂਰੀ ਮਸਤੀ ਜਾਨਵਰ ਇਹ ਜੀ ਐਕਟਿਵ ਔਰ ਇਸ ਟਾਈਮ ਇਹਨਾਂ ਦੀ ਗਰੋਥ ਪੂਰੀ ਹੈ ਇਹਨਾਂ ਨੂੰ ਬੇਸ਼ੱਕ ਸਿਮਨ ਲੱਗ ਜਾਵਣ ਹਲੇ ਜੀ ਕੋਈ ਨਹੀਂ ਅਜੇ ਇਹਨਾਂ ਨੇ ਹੋਰ ਮਾਸ਼ਾਅੱਲਾ ਜੀ ਜਿਤਨਾ ਸਿਮਨ ਲੱਗਣਾ ਹੈ ਉਤਨੇ ਜਿਹੜਾ ਟਾਈਮ ਹੋਣਾ ਇਹਨਾਂ ਨੇ ਹੋਰ ਅੱਗੇ ਮਾਸ਼ਾਅੱਲਾ ਜੀ ਅੱਛੀ ਗਰੋਥ ਕਰਨੀ ਹੈ ਹਾਈ ਸਾਹਿਬ ਜਿਵੇਂ ਐਕਟਿਵ ਜਾਨਵਰ ਰਹਿਣਾ ਇੰਜ ਸੋਹਣੀ ਜੀ ਗੱਲ ਸੁਣਾਉਣੀ ਹੈ ਆਤਮ ਸਾਹਿਬ ਲੰਮੀਆਂ ਨਹੀਂ ਕਰਨੀਆਂ ਲੰਮੀਆਂ ਅੱਗੇ ਵੀ ਕੋਈ ਨਹੀਂ ਕੀਤੀਆਂ ਉਂਝ ਤਾਂ ਨਾ ਮੈਂ ਆਂਦਾ ਵੀ ਲੋਕਾਂ ਦੇ ਜੇ ਰੇਟ ਸ਼ੁਰੂ ਹੁੰਦੇ ਨੇ ਮਾੜੇ ਖਤਮ ਹੋ ਜਾਂਦੇ ਨੇ ਉਹ ਕੁਝ ਕਰਕੇ ਤਕਾਈਦਾ ਤਾਂ ਖਤਮ ਹੋ ਕਰੋ ਬਿਸਮਿਲ੍ਲਾ ਲਾਟ ਪਸੰਦ ਸਿਰਫ ਔਰ ਸਿਰਫ ਸਿਰਫ ਔਰ ਸਿਰਫ 3 ਲੱਖ ਦਾ ਜੋੜਾ ਦੇ ਦੇਣਾ 1.5 ਲੱਖ ਫਾਈਨਲ ਹਾਂ ਨਾ ਹਾਂ ਨਾ ਵਿੱਚ ਕਿਸੇ ਬਰਾਉਂਗਾ ਪਸੰਦ ਆਇਆ ਤਾਂ ਰابطਾ ਕਰ ਗਿਓ ਦੋਤਜੀ ਹਾਂ ਨਾ ਅੱਜ ਕਿਸੇ ਬਰਾ ਨੂੰ ਪਸੰਦ ਆਇਆ ਤਾਂ ਰابطਾ ਕਰ ਗਿਓ 1.5 ਲੱਖ ਰੁਪਿਆ ਯਾਰ ਹੁਣ ਇੱਧਰ ਤੋਂ ਅੱਗੇ ਤੇ ਐਂਡ ਹੈ ਨਾ ਮਾਸ਼ਾਅੱਲਾ ਇਹ ਹੁਣ ਬੱਚੀ ਸਾਹਮਣੇ ਖਲੋਤੀ ਹੈ 1,50,000 ਰੁਪਏ ਦੀ ਖੀਰੀ ਮੂੰਹ ਚੋਂ ਕਿਸੇ ਕਿਸਮ ਦਾ ਕੋਈ ਇਸ਼ੂ ਨਹੀਂ ਕੋਈ ਡਾਊਟ ਨਹੀਂ ਬੇਸ਼ੱਕ ਡਾਕਟਰ ਨਾਲ ਲਿਆਓ ਆਪਣੀ ਤਸੱਲੀ ਕਰੋ ਤੇ ਲੈ ਜਾਓ 3 ਲੱਖ ਰੁਪਏ ਦਾ ਜੋੜਾ ਇਹਨੂੰ ਕਹਿੰਦੇ ਜੀ ਹਾਜੀ ਮੁਜਾਹਿਦ ਇਕਬਾਲ ਸਾਹਿਬ ਅਲੇ ਬੜੇ ਬੜੇ ਸੋਹਣੇ ਪੀਸ ਤੁਹਾਨੂੰ ਵਿਖਾਉਣੇ ਨੇ ਬਰੀਡਰ ਦਾ ਸ਼ੌਕ ਵੀ ਸ਼ਾਇਦ ਹੋਵੇ ਕੁਆਲਿਟੀ ਪੂਰੀ ਹੋਏਗੀ ਇਨਸ਼ਾ ਅੱਲਾਹ ਲਾਈਕ ਸ਼ੇਅਰ ਕਰਕੇ ਦੱਸੋ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਲਓ ਚਲਤੇ ਅਗਲੀ ਖੂਬਸੂਰਤ ਲਾਟ ਕੀ ਲੋ ਜੀ ਦੋਸਤੋ ਚੈੱਕ ਆਊਟ ਕਰੋ ਵੀਡੀਓ ਦਾ ਲਾਸਟ ਚੱਲਦਾ ਪਿਆ ਆਖਰੀ ਸੈਸ਼ਨ ਆ ਗਿਆ ਵੀਡੀਓ ਦਾ ਇਹ ਹੀ ਫਰ ਇਸ ਤੋਂ ਅੱਗੇ ਮਾਸ਼ਾਅੱਲਾ ਜੀ ਬਰੀਡਰਸ ਔਰ ਇੰਸ਼ੋਰੈਂਸ ਵਾਲੀ ਬੱਚੀ ਆਈ ਸਾਹਿਬ ਕੋਲ ਦਸਤੀਆਬ ਜੇ ਕੋਈ ਮੇਰਾ ਭਰਾ ਦੋਸਤ ਲੈਣਾ ਚਾਹੇ ਰابطਾ ਕਰਦਾ ਚਕਵਾਲ ਦੇ ਦੋਸਤ ਭਾਈ ਜਾਨਵਰਾਂ ਨਾਲ ਬੇਹੱਦ ਮੁਹੱਬਤ ਕਰਨ ਵਾਲੇ ਨੇ ਵੈਸੇ ਵੀ ਮੁਹੱਬਤਾਂ ਵਾਲੇ ਨੇ ਆਈ ਸਾਹਿਬ ਚਕਵਾਲ ਦੇ ਲੋਕ ਵੈਸੇ ਵੀ ਮੁਹੱਬਤਾਂ ਵਾਲੇ ਇਹ ਹਾਜੀ ਸਾਹਿਬ ਦੀ ਗੱਲ ਮੈਂ ਨਹੀਂ ਕਰ ਰਿਹਾ ਆਈ ਸਾਹਿਬ ਆਪਣੀ ਜਾਤ ਮੁਹੱਬਤਾਂ ਵਾਲੇ ਨੇ ਤਾਰੀਫ ਜਿਹੜੀ ਹੈ ਨਾ ਉਹ ਮੂੰਹ ਦੇ ਉੱਤੇ ਕਰੀਏ ਤੇ ਫਿਰ ਉਹ ਬੰਦਾ ਆ ਚੜਾ ਹੋਵੇ ਨਾ ਚੜਾ ਲੇਕਿਨ ਚੜਾ ਨਹੀਂ ਕਰਨਾ ਵੈਸੇ ਚਕਵਾਲ ਅਸੀਂ ਜਦੋਂ ਵੀ ਆਏ ਆ ਕਿਸੇ ਵੀ ਜਗ੍ਹਾ ਤੇ ਕਿਸੇ ਦੁਕਾਨ ਤੇ ਖਲੋਤਿਆ ਸਾਨੂੰ ਵੀ 3-4 ਸਾਲ ਇੱਥੇ ਰੈਗੂਲਰ ਆਉਂਦੇ ਹੋ ਗਏ ਨੇ ਅਗਰ ਕੋਈ ਆਈ ਸਾਹਿਬ ਗੱਡੀ ਨਹੀਂ ਇਸ਼ੂ ਬਣਿਆ ਕੋਈ ਕਿਸੇ ਕਿਸਮ ਦਾ ਮਸਲਾ ਬਣਿਆ ਖਲੋਤਿਆ ਆਈ ਸਾਹਿਬ ਸ਼ਹਿਰ 'ਚ ਕੋਈ ਚੀਜ਼ ਲੈਣੀ ਸੀ ਜਾਂ ਕੋਈ ਲਹਿਜਾ ਪਿਆਰ ਇੱਕ ਬੋਲਣ ਦਾ ਅੰਦਾਜ਼ ਹੈ ਆਤਮ ਸਾਹਿਬ ਦੇਖ ਲਾਂਗੇ ਉਹ ਸਾਡੇ ਮਾਮੂ ਅੱਲਾ ਪਾਕ ਉਹਨਾਂ ਨੂੰ ਜਨਨ ਨਸੀਬ ਕਰੇ ਨਾ ਫੌਤ ਹੋ ਗਏ ਉਹ ਆਂਦੇ ਵੀ ਕੱਖ ਤਾਂ ਰਾਂਦੇ ਨੇ ਆਪਣੇ ਕੱਖ ਨਾ ਰਾਂਦੇ ਹਾਏ ਬੜੀ ਵੱਡੀ ਗੱਲ ਠੀਕ ਹੈ ਜੀ ਬੜੀ ਵੱਡੀ ਗੱਲ ਇਹਦੇ 'ਚ ਕੋਈ ਸ਼ੱਕ ਨਹੀਂ ਬਾਕੀ ਮਾਸ਼ਾਅੱਲਾ ਜੀ ਬਿਹਤਰੀਨ ਜਾਨਵਰ ਨੇ ਮੈਂ ਇਸ ਤੋਂ ਦੱਸ ਰਿਹਾ ਕਿ ਵੱਛੀ ਤੱਕ ਦੀ ਮਾਸ਼ਾਅੱਲਾ ਜੀ ਲੋਕਾਂ ਨੇ ਇਤਨੇ ਪਿਆਰ ਨਾਲ ਰੱਖੀ ਹੋਈ ਚੈੱਕ ਕਰੋ ਕਿ ਅੱਛੀ ਚੀਜ਼ ਸ਼ੌਕ ਦੇ ਨਾਲ ਰੱਖਦੇ ਨੇ ਹਾਈ ਸਾਹਿਬ ਮੁਹੱਬਤਾਂ ਕਰਦੇ ਆ ਤਾਂ ਸਾਹਿਬ ਵੱਛੀ ਇਹ ਪਿਛਲੀ ਵੀਡੀਓ 'ਚ ਵੀ ਲਾਈ ਹੈ ਬਿਲਕੁਲ ਲਾਈ ਇੰਸ਼ੋਰੈਂਸ ਵਾਲੀ ਮੈਨੂੰ ਯਾਦ ਆ ਗਿਆ ਮੈਂ ਟੈਗ ਠੀਕ ਹੈ ਭਾਈ ਬਿਆਨਾ ਵੀ ਕਰਾਇਆ ਜਿਹੜੇ ਭਾਈ ਬਿਆਨਾ ਕਰਾਇਆ ਅਗਰ ਮੇਰੀ ਗੱਲ ਸੁਣ ਰਿਹਾ
ਤੇ ਅੱਜ ਮੈਂ ਬੱਚੀ ਫਿਰ ਵੀਡੀਓ ਲਾ ਦਿੱਤੀ ਹੈ 10,000 ਰੁਪਇਆ ਬੱਚੀ ਦਾ ਬਿਆਨਾ ਵੀ ਹੋਇਆ ਵੈ ਠੀਕ ਹੈ ਜੀ ਹੁਣ ਰੇਟ ਕੌਣ ਹੈ ਪਿੱਛੇ ਵੀਡੀਓ ਲਾਇਆ 3,30,000 ਦੀ ਬੱਚੀ ਵੇਚੀ ਆਈ ਬੱਚੀ ਦੁੱਧੂ ਤੇ ਹੁਣ ਚੌਗੀ ਹੁੰਦੀ ਹੈ ਭਾਈ ਪਿਛਲੀ ਵੀਡੀਓ 'ਚ ਵੀ ਦੱਸਿਆ ਹੈ ਵੀ ਇੱਕ ਵਾਰ ਸੈਮੀਨੇਟ ਹੋਈ 18 ਨਹੀਂ ਠੀਕ ਹੈ ਬੱਚੀ ਬਾਈ ਜਾਨ 3,30,000 ਦੀ ਵੇਚੀ ਆਈ 10,000 ਬਿਆਨਾ ਆਇਆ ਵੈ ਹੱਕਦਾਰ ਰਹੀ ਹਾਂ ਮੈਂ ਬਿਆਨਾ ਰੱਖਣ ਦਾ ਮੁੜ ਕੇ ਉਸ ਰਾਬਤੇ ਹੀ ਕੋਈ ਨਹੀਂ ਕੀਤਾ ਜਿਸ ਮੈਂਡੇ ਬਰਾਊਂਆ ਪਸੰਦ ਆ ਗਈ ਉਹ 10 ਮਾਈਨਸ ਕਰਕੇ 3,20,000 ਦੀ ਬੱਚੀ ਦੁੱਧ ਜੀ ਅੱਜ ਰੇਟ ਲੱਗ ਗਿਆ ਜੀ ਅੰਦਰ ਦੀ ਹਰ ਤਰ੍ਹਾਂ ਦੀ ਤਸੱਲੀ ਘਰ ਵੰਜ ਕੇ ਆਪਣਾ ਡਾਕਟਰ ਨਾਲ ਲੈ ਹੁਣ ਚੈੱਕ ਕਰਕੇ ਤਸੱਲੀ ਕਰਕੇ ਦੁੱਧ ਜੀ ਕੋਈ ਬਰਾ ਦੋਸਤ ਲੈਣਾ ਚਾਹੇ 3,20,000 ਰੁਪਏ ਦੀ ਬਰੀਡ ਬਲੱਡ ਲਾਈਨ ਤੇ ਫੋਕਸ ਕੁਆਲਿਟੀ ਤੇ ਫੋਕਸ ਕਰੋ ਲਾਈਕ ਸ਼ੇਅਰ ਕਰਕੇ ਦੱਸੋ ਕਿ ਆਈ ਸਾਹਿਬ ਦੀ ਵੀਡੀਓ ਕੈਸੀ ਲੱਗਦੀ ਹੈ ਇਸ ਤੋਂ ਬਾਅਦ ਐਂਡ ਦੇ ਉੱਤੇ ਤੁਹਾਡੇ ਲਈ ਮਾਸ਼ਾਅੱਲਾ ਜੀ ਇੱਕ ਜੋੜਾ ਬਰੀਡਰਾਂ ਦਾ ਵਖਾਰਾ ਹੈ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਹੈ ਆਪਣਾ ਖਿਆਲ ਰੱਖੇ ਦੋਸਤੋ ਚਲਤੇ ਆਜ ਕਿਉਂਕਿ ਲਾਸਟ ਲਾਟ ਕੀ ਉਧਰ ਹੀ ਚੈੱਕ ਆਊਟ ਕਰੋ ਜੀ ਅੱਜ ਦੀ ਵੀਡੀਓ ਦੇ ਲਾਸਟ ਲਾਟ ਦੇ ਵਿੱਚ 3 ਬੱਚੇ ਐ ਪਹਿਲੋ ਬੱਚਾ ਚੈੱਕ ਆਊਟ ਕਰੋ ਅੱਛਾ ਇਹ ਚੀਜ਼ ਜਿਹੜੀ ਹੈ ਨਾ ਇਹ ਚੀਜ਼ ਮੈਂ ਉਹਨਾਂ ਭਰਾਵਾਂ ਨੂੰ ਰਿਕਮੈਂਡ ਕਰਾਂਗਾ ਪਿੰਕ ਨੋਜ਼ੀ ਵਾਲਾ ਨੁਕਰਾ ਵਾਈਟ ਅਮਰੀਕਨ ਜਿਹੜੇ ਮਾਸ਼ਾਅੱਲਾ ਜੀ ਸ਼ੌਕ ਨਾਲ ਕੋਈ ਚੀਜ਼ ਸੰਭਾਲਣਾ ਪਾਲਣਾ ਚਾਹੁੰਦੇ ਨੇ ਇਹ ਜਿਹੜੀ ਚੀਜ਼ ਹੈ ਬਾਕੀ ਹਰ ਜਾਨਵਰ ਹੀ ਅਲੱਗ ਕੈਟਾਗਰੀ ਦਾ ਹੁੰਦਾ ਅਲੱਗ ਬਲੱਡ ਲਾਈਨ ਦਾ ਹੁੰਦਾ ਅਲੱਗ ਬਰੀਡ ਦਾ ਹੁੰਦਾ ਬਾਕੀ ਚੈੱਕ ਆਊਟ ਕਰੋ ਇੱਕ ਵਾਰੀ ਬੱਚੇ ਦੇ ਕੋਲ ਜਿਹੜੀ ਕੁਆਲਿਟੀ ਹੈ ਜਿਹੜਾ ਪੁੱਠਾ ਹੈ ਜਿਹੜਾ ਲੈਗ ਸਕੋਰ ਹੋਣੇ ਨਾਲ ਆਇਆ ਹੋਇਆ ਇਹ ਬੜੀਆਂ ਘੱਟ ਘੱਟ ਬੱਚਿਆਂ ਕੋਲ ਘੱਟ ਬਰੀਡਾਂ ਦੇ ਕੋਲ ਹੁੰਦਾ ਬਾਕੀ ਤਿੰਨੇ ਹੀ ਬੱਚੇ ਮੋਨੇ ਨੇ ਇਸ ਟਾਈਮ ਕੁਆਲਿਟੀ 'ਚ ਪੂਰੇ ਨੇ ਇਹ ਬਲੈਕ ਵੀ ਦੇਖੋ ਤੁਸੀਂ ਆਏ ਹਾਏ ਹਾਏ ਅੱਛਾ ਇਹ ਵੀ ਨਹੀਂ ਮਾੜਾ ਪਰ ਆਈ ਸਾਹਿਬ ਜਿਹੜਾ ਬੱਚਾ ਪਸੰਦ ਆਵੇ ਨਾ ਸਕਰੀਨ ਸ਼ਾਟ ਮੈਨੂੰ ਭੇਜ ਦੇ ਇਨਸ਼ਾਅੱਲਾ ਮੁਹੱਬਤ ਨਾਲ ਤੋਹਫੇ ਦੇ ਦੇ ਸਾਹਿਬ ਦੋਦਰੀ ਕੱਲਾ ਕੱਲਾ ਵਿਖਾ ਦਿੰਦੇ ਆ ਸਕਰੀਨ ਸ਼ਾਟ ਲੈਣੇ ਚ ਆਸਾਨੀ ਹੋਏਗੀ ਬੱਚਾ ਨੰਬਰ 1 ਜੀ ਬੱਚਾ ਨੰਬਰ 2 ਬਲੈਕ ਔਰ ਬੱਚਾ ਨੰਬਰ 3 ਐ ਸ਼ੇਰ ਕਿਸੇ ਦੋਸਤ ਭਰਾ ਨੂੰ ਚਾਹੀਦਾ ਹੋਵਨ ਹਾਈ ਸਾਹਿਬ ਨਾਲ ਰابطਾ ਕਰ ਲਵੇ ਇਨਸ਼ਾਅੱਲਾ ਤਾਲਾ ਹਾਈ ਸਾਹਿਬ ਮੁਹੱਬਤਾਂ ਪਿਆਰ ਨਾਲ ਦੇ ਦੇਣਗੇ ਬੱਚਾ ਸਾਹਿਬ ਇੱਕ ਭਰਾਵਾਂ ਰਿਕੁਐਸਟ ਹੈ ਨਾ ਬੱਚਾ ਜਿਹੜਾ ਲੈਣਾ ਨੇ ਇੱਕ ਵਾਰ ਬੱਚੇ ਗੌਰ ਨਾਲ ਤੱਕ ਹੈ ਮੈਨੂੰ ਫੋਨ ਕਰੋ ਤਾਂ ਰੇਟ ਵੀ ਪੁੱਛੋ ਨਾ ਲਓ ਜੀ ਫਿਰ ਤੋਂ ਵੇਖ ਲਓ 2 ਤੇ ਉਹ ਪਰਲਾ ਤੀਜਾ 3 ਬੱਚੇ ਕੋਈ ਵੀ ਬੱਚਾ ਕਿਸੇ ਨੂੰ ਪਸੰਦ ਹੁੰਦਾ ਹੈ ਲਾਈਕ ਸ਼ੇਅਰ ਕਰੋ ਹਾਈ ਸਾਹਿਬ ਨੂੰ ਸਕਰੀਨਸ਼ਾਟ ਲਵੋ ਤਾਂ ਭੇਜ ਦਿਓ ਅੱਲਾ ਹਾਫਿਜ਼ ਹਾਈ ਸਾਹਿਬ ਪਾਕਿਸਤਾਨ ਜ਼ਿੰਦਾਬਾਦ